नमस्कार, आप देख रहे हैं वी क्रांति न्यूज़। ਜਦੋਂ ਤੁਸੀਂ ਮੌਕੇ ਤੇ ਪਹੁੰਚੇ ਤਾਂ ਕੀ ਮਿਲਿਆ ਜੀ? ਮੈਂ ਮੌਕੇ ਤੇ ਉਹਨਾਂ ਨੇ ਬੰਦ ਸਿਕਿਉਰਿਟੀ ਪੀਏਪੀ ਸਕੁਆਡ ਡਿਸਟ੍ਰਿਕਟ ਪੁਲਿਸ ਇਸ ਤੋਂ ਇਲਾਵਾ ਆਰਪੀਐਫ ਤੇ ਐਸਐਸਐਨ ਟੀਮਾਂ ਸਾਰੀਆਂ ਅਸੀਂ ਬੁਲਾਏ ਐਸਐਸਪੀ ਉੱਤੇ ਕਿ ਬੈਗ ਦੇ ਵਿੱਚ ਜਦੋਂ ਬੰਬ ਸਪੋਰਟ ਨੂੰ ਚੈੱਕ ਕੀਤਾ ਗਿਆ ਤਾਂ ਬੈਗ ਵਿੱਚ ਕੋਈ ਵੀ ਐਵੀਡੈਂਸ ਨਹੀਂ ਇਹ ਐਕਚੁਅਲ ਦੇ ਵਿੱਚ यार भी लोग ये भी किया गया अगर रेलवे स्टेशन से कोई भी व्यक्ति या कोई भी स्पष्ट बनेगा उसकी जानकारी न दी जाए ताकि कोई भी बड़ी घटना हो ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪੰਜਾਬ ਪੁਲਿਸ ਹੋਰ ਦੇ लोगों को ये मैसेज दे रहे हैं पंजाब हाई अलर्ट है 15 तक के मद्देनजर कोई भी ਸਾਨੂੰ शिकायत मिलती है या दोबारा मिलती है या कोई छुट्टी व्यक्ति होगा डॉक्टर ने मेरी तरफ सूचना चाहिए ਤੁਸੀਂ ਦੇਖਿਆ ਸੀ